ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਟੀਕਿਆਂ ਸੰਬੰਧੀ ਕੀਤਾ ਵੱਡਾ ਐਲਾਨ। 13 ਸਤੰਬਰ ਤੋਂ ਸਮਾਗਮਾਂ ਤੇ ਵਪਾਰਾਂ ਤੇ ਜਾਣ ਦੇ ਲਈ ਟੀਕੇ ਲੱਗੇ ਹੋਣੇ ਲਾਜ਼ਮੀ ਕੀਤੇ। ਸਬੂਤ ਦਿਖਾਉਣ ਤੇ ਹੀ ਮਿਲੇਗੀ ਐਂਟਰੀ, ਜਿਸ ਦੇ ਵਿੱਚ ਰੈਸਟੋਰੈਂਟ ਤੇ ਹੋਰ ਕਈ ਥਾਵਾਂ ਨੇ ਸ਼ਾਮਲ। ਜਸਟਿਨ ਟਰੂਡੋ ਨੇ ਸਿਹਤ ਸਹੂਲਤਾਂ ਤੇ ਇਲਾਜ ਸੰਬੰਧੀ ਕਰਨੀ ਪੈਂਦੀ ਲੰਮੀ ਉਡੀਕ ਨੂੰ ਖਤਮ ਕਰਨ ਦੇ ਲਈ ਪਰਿਵਾਰਾਂ ਦੇ ਵਾਸਤੇ ਅੱਜ ਕੀ ਕਿਹਾ, ਇਸ ਦੇ ਬਾਰੇ ਦੱਸਾਂਗੇ। ਜਗਮੀਤ ਸਿੰਘ ਨੇ ਵਾਤਾਵਰਣ ਸੰਬੰਧੀ ਮੌਂਟਰੀਅਲ ਦੇ ਵਿੱਚ ਕੀ ਕੁਝ ਕਿਹਾ ਤੇ ਵਾਅਦੇ ਕੀ ਕੀਤੇ ਨੇ, ਇਸ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਕੰਜ਼ਰਵੇਟਿਵ ਪਾਰਟੀ ਵੱਲੋਂ ਐਰੀਨ ਓਟੂਲ ਨੇ ਕੈਨੇਡਾ ਦੀ ਆਰਥਿਕਤਾ ਲੀਹ ਤੇ ਲਿਆਉਣ ਦੇ ਵਾਸਤੇ 1 ਸਾਲ ਦੇ ਵਿੱਚ ਕਈ ਕਦਮ ਚੁੱਕਣ ਦਾ ਵਾਅਦਾ ਕੀਤਾ। ਸਰੀ ਤੋਂ ਲਾਪਤਾ 14 ਸਾਲਾ ਲੜਕੀ ਦੀ ਭਾਲ ਲੱਭਣ ਦੇ ਲਈ ਮੰਗਿਆ ਗਿਆ ਸਹਿਯੋਗ। ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਖਬਰਾਂ ਦੀ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਜਾਣਕਾਰੀ ਕਿ ਵੈਨਕੂਵਰ ਕੈਨਕਸ ਦੇ ਵਾਸਤੇ ਵੀ ਜੇਕਰ ਤੁਸੀਂ ਖੇਡਾਂ ਦੇਖਣ ਜਾਣਾ ਹੈ ਤਾਂ ਕੋਵਿਡ-19 ਦੇ ਟੀਕੇ ਲੱਗੇ ਹੋਣੇ ਲਾਜ਼ਮੀ ਕਰ ਦਿੱਤੇ ਗਏ ਨੇ। ਇਸ ਦੇ ਬਾਰੇ ਐਲਾਨ ਕੀਤਾ ਗਿਆ ਹੈ ਕਿ ਟੀਕੇ ਲੱਗੇ ਹੋਣ ਦਾ ਸਬੂਤ ਦੇਖਿਆ ਜਾਵੇਗਾ ਤਾਂ ਹੀ ਖੇਡਾਂ ਦੇਖਣ ਦੇ ਵਾਸਤੇ ਐਂਟਰੀ ਦਿੱਤੀ ਜਾਵੇਗੀ। ਕੁਝ ਇਸ ਤਰ੍ਹਾਂ ਵੱਖੋ ਵੱਖਰੇ ਵਪਾਰ ਇਸ ਸਮੇਂ ਐਲਾਨ ਕਰ ਰਹੇ ਨੇ ਕਿ ਉਹਨਾਂ ਦੇ ਵੱਲੋਂ ਟੀਕੇ ਲਾਜ਼ਮੀ ਕੀਤੇ ਜਾ ਰਹੇ ਨੇ ਉਹਨਾਂ ਦੇ ਵਾਸਤੇ, ਜਿਨ੍ਹਾਂ ਨੇ ਵੀ ਉਹਨਾਂ ਦੇ ਉਸ ਵਪਾਰ ਦੇ ਉੱਤੇ ਜਾਂ ਫਿਰ ਉਸ ਸਮਾਗਮ ਦੇ ਵਿੱਚ ਜਾਂ ਕਿਸੇ ਵੀ ਹੋਰ ਤਰ੍ਹਾਂ ਦਾ ਇਵੈਂਟ ਉਸ ਦੇ ਵਿੱਚ ਆਉਣਾ ਹੈ, ਜਿਸ ਦੇ ਬਾਰੇ ਉਹਨਾਂ ਦੇ ਵੱਲੋਂ ਵੀ ਐਲਾਨ ਕੀਤੇ ਜਾ ਰਹੇ ਨੇ। ਤਾਂ ਉਧਰ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਵੀ ਅੱਜ ਇੱਕ ਤਾਜ਼ਾ ਐਲਾਨ ਇਸ ਦੇ ਬਾਰੇ ਕੀਤਾ ਹੈ, ਜਿਸ ਦੇ ਵਿੱਚ ਸੂਬਾਈ ਸਿਹਤ ਅਧਿਕਾਰੀ ਦੇ ਵੱਲੋਂ ਨਵੇਂ ਆਦੇਸ਼ ਅਧੀਨ ਪੂਰੇ ਸੂਬੇ ਵਿੱਚ ਇੱਕ ਵੱਡੇ ਦਾਇਰੇ 'ਚ ਆਉਂਦੇ ਸਮਾਜਿਕ, ਮਨੋਰੰਜਕ ਤੇ ਇੱਛਕ ਸਮਾਗਮਾਂ ਤੇ ਕਾਰੋਬਾਰਾਂ ਤੱਕ ਪਹੁੰਚ ਕਰਨ ਵਾਸਤੇ ਲੋਕਾਂ ਦੇ ਲਈ ਟੀਕਾਕਰਨ ਦਾ ਸਬੂਤ ਮੁਹੱਈਆ ਕਰਵਾਉਣਾ ਜ਼ਰੂਰੀ ਹੋਵੇਗਾ। ਇਸ ਦੇ ਬਾਰੇ ਐਲਾਨ ਕੀਤਾ ਗਿਆ ਹੈ। 13 ਸਤੰਬਰ ਤੋਂ ਲੈ ਕੇ ਇਹਨਾਂ ਥਾਵਾਂ ਦੇ ਵਿੱਚ ਜਾਣ ਦੇ ਵਾਸਤੇ ਟੀਕੇ ਲੱਗੇ ਹੋਣ ਦੀ 1 ਡੋਜ਼ ਜ਼ਰੂਰੀ ਹੈ ਤੇ 24 ਅਕਤੂਬਰ ਤੋਂ ਦੋਵੇਂ ਟੀਕੇ ਲੱਗੇ ਹੋਣ ਦਾ ਸਬੂਤ ਦਿਖਾਉਣਾ ਜ਼ਰੂਰੀ ਹੈ ਤੇ ਉਸ ਦੇ ਵਾਸਤੇ ਘੱਟੋ ਘੱਟ 7 ਦਿਨ ਪੂਰੇ ਹੋਣੇ ਚਾਹੀਦੇ ਨੇ, ਤਾਂ ਹੀ ਉੱਥੇ ਜਾਣ ਦੀ ਇਜਾਜ਼ਤ ਮਿਲ ਸਕੇਗੀ। ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਬ੍ਰਿਟਿਸ਼ ਕੋਲੰਬੀਆ ਨਿਵਾਸੀਆਂ ਦਾ ਮੁਕੰਮਲ ਟੀਕਾਕਰਨ ਹੋਇਆ ਹੋਣਾ ਜ਼ਰੂਰੀ ਹੋਵੇਗਾ। ਕੁਝ ਕੁ ਥਾਵਾਂ ਵਿੱਚ ਦਾਖਲ ਹੋਣ ਦੇ ਲਈ, ਜਿਨ੍ਹਾਂ ਵਿੱਚ ਟਿਕਟ ਵਾਲੇ ਇਨਡੋਰ ਖੇਡ ਸਮਾਗਮ, ਰੈਸਟੋਰੈਂਟ ਜਿਸ ਦੇ ਅੰਦਰ ਬਹਿ ਕੇ ਖਾਣਾ ਖਾਣ ਜਾਂ ਫਿਰ ਪੈਟੀਓ ਦੇ ਵਿੱਚ ਬਹਿ ਕੇ ਖਾਣਾ ਖਾਣਾ ਹੈ, ਕੋਈ ਵੀ ਫਿਟਨੈਸ ਸੈਂਟਰ ਹੈ, ਕੈਸੀਨੋ ਨੇ, ਕਿਸੇ ਕਾਨਫਰੰਸ ਦੇ ਵਿੱਚ ਜਾਣਾ ਹੈ, ਵਿਆਹ ਵਰਗੇ ਸਮਾਗਮ ਨੇ ਜੇ ਕਿਸੇ ਦੇ, ਤਾਂ ਉਸ ਦੇ ਵਿੱਚ ਵੀ ਸ਼ਾਮਲ ਹੋਣ ਦੇ ਵਾਸਤੇ ਟੀਕੇ ਲੱਗੇ ਹੋਣੇ ਲਾਜ਼ਮੀ ਨੇ, ਜਿਸ ਦੇ ਵਿੱਚ 12 ਸਾਲ ਤੇ 12 ਸਾਲ ਤੋਂ ਵੱਧ ਦੀ ਉਮਰ ਵਾਲੇ ਜਿੰਨੇ ਵੀ ਵਿਅਕਤੀ ਨੇ ਉਹਨਾਂ ਦੇ ਵੱਲੋਂ ਟੀਕਾ ਲੱਗੇ ਹੋਣ ਦਾ ਸਬੂਤ ਦਿਖਾਉਣਾ ਲਾਜ਼ਮੀ ਹੋਵੇਗਾ। ਇਸ ਦੇ ਬਾਰੇ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਅੱਜ ਐਲਾਨ ਕੀਤਾ ਹੈ। So a new provincial health officer order will require individuals to provide proof of vaccination, our BC vaccination card, to access certain social, recreational and discretionary events and businesses throughout the province. As of September 13th, you will need to have at least 1 dose of vaccine to enter these settings, and by October 24th, entry to these settings will require people aged 12 and older to be fully vaccinated at least 7 days after receiving both doses. So the settings that we're talking about include indoor ticketed sporting events, indoor concerts, theatre, dance and symphony events, indoor and patio dining in restaurants, nightclubs and casinos, fitness centers, gyms and businesses offering indoor high-intensity exercise, organized indoor events like weddings or parties, birthdays, conferences and workshops, and indoor organized events, discretionary organized indoor recreational classes and activities, so things like seniors classes, choirs and other indoor groups. ਤਾਂ ਉਧਰ ਜਸਟਿਨ ਟਰੂਡੋ ਅੱਜ ਹੈਲੀਫੈਕਸ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਜਾਣਦੇ ਨੇ ਕਿ ਪਰਿਵਾਰਾਂ ਨੂੰ ਸਿਹਤ ਸੰਬੰਧੀ ਆਪਣਾ ਇਲਾਜ ਕਰਵਾਉਣ ਦੇ ਲਈ ਲੰਮਾ ਚਿਰ ਉਡੀਕ ਕਰਨੀ ਪੈਂਦੀ ਹੈ। ਕਈਆਂ ਨੂੰ ਜਿਹੜੇ ਸਰਜਰੀਜ਼ ਕਰਵਾਉਣੀਆਂ ਹੁੰਦੀਆਂ ਨੇ ਉਸ ਦੇ ਵਾਸਤੇ ਲੰਮਾ ਚਿਰ ਵਾਰੀ ਨਹੀਂ ਆਉਂਦੀ, ਉਦੋਂ ਤੱਕ ਉਹ ਹੋਰ ਜ਼ਿਆਦਾ ਬਿਮਾਰ ਵੀ ਹੋ ਜਾਂਦੇ ਨੇ ਤੇ ਇਸੇ ਉਡੀਕ ਨੂੰ ਘਟਾਉਣ ਦੇ ਵਾਸਤੇ ਕੁਝ ਅਜਿਹੇ ਕਦਮ ਚੁੱਕੇ ਜਾਣਗੇ ਕਿ ਸਿਹਤ ਸੇਵਾਵਾਂ ਹੋਰ ਜ਼ਿਆਦਾ ਵਧੀਆ ਤੇ ਤੇਜ਼ੀ ਨਾਲ ਦਿੱਤੀਆਂ ਜਾਣਗੀਆਂ, ਜਿਸ ਦੇ ਬਾਰੇ ਜਸਟਿਨ ਟਰੂਡੋ ਨੇ ਵਾਅਦਾ ਕੀਤਾ ਤੇ ਵੋਟਾਂ ਮੰਗੀਆਂ। Wait lists have grown, and not just because of COVID-19. We're going to eliminate the backlog that has been building for years and reduce wait times for you and your family. We'll immediately invest $6 billion
on top of the $4 billion we already committed in Budget 2021, to ensure that provinces and territories can make this happen. So that's the first goal. And here's the second. 7,500. That's how many family doctors, nurses, and nurse practitioners we're going to help hire with a further $3 billion of investment in Canadian healthcare. This is for people like Ahmed and Vanessa, who I sat down with earlier, new parents who found it really tough to get a family doctor. They deserve the best care possible. So that's what we're ready to deliver. ਤਾਂ ਉਧਰ ਜਗਮੀਤ ਸਿੰਘ ਮੌਂਟਰੀਅਲ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਨੇ ਵਾਤਾਵਰਣ ਸੰਬੰਧੀ ਖਾਸ ਤੌਰ ਦੇ ਉੱਤੇ ਪ੍ਰਚਾਰ ਕੀਤਾ, ਜਿਸ ਦੇ ਵਿੱਚ ਵਾਤਾਵਰਣ ਨੂੰ ਲੈ ਕੇ ਵਾਅਦੇ ਕੀਤੇ ਗਏ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜੇਕਰ ਐਨਡੀਪੀ ਦੀ ਸਰਕਾਰ ਆਉਂਦੀ ਹੈ ਤਾਂ ਕੁਝ ਅਜਿਹੇ ਕਦਮ ਚੁੱਕੇ ਜਾਣਗੇ ਕਿ ਤੁਰੰਤ ਵਾਤਾਵਰਣ ਨੂੰ ਸੁਥਰਾ ਬਣਾਉਣ ਦੇ ਵਾਸਤੇ ਤੇ ਨਾਲ ਹੀ ਵਾਤਾਵਰਣ ਦੇ ਵਾਸਤੇ ਫਾਇਦਾ ਹੋਵੇ, ਕੁਝ ਅਜਿਹੇ ਕਦਮ ਚੁੱਕੇ ਜਾਣਗੇ। The reason that I switched over from voting for Liberal to NDP are for two main sort of points. Indigenous reconciliation is really important to me, making sure that Indigenous people have the right to self-determination and have their communities invested in is really important. And climate action is also another major sort of point for me. I believe that we need to reinvest in clean energy, and I think that the NDP has great ideas on how to do that. ਤਾਂ ਕੰਜ਼ਰਵੇਟਿਵ ਲੀਡਰ ਤੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਵਾਸਤੇ ਲੜ ਰਹੇ ਐਰੀਨੋ ਟੂਲ ਦੇ ਵੱਲੋਂ ਵੀ ਵਾਅਦੇ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਦੇ ਉੱਤੇ ਕਈ ਕਦਮਾਂ ਦਾ ਜ਼ਿਕਰ ਕੀਤਾ ਇਸ ਦੇ ਵਾਸਤੇ ਕਿ ਕੈਨੇਡਾ ਦੀ ਆਰਥਿਕਤਾ ਨੂੰ ਮੁੜ ਤੋਂ ਕਿਸ ਤਰ੍ਹਾਂ ਲੀਹ ਤੇ ਲਿਆਂਦਾ ਜਾ ਸਕਦਾ ਹੈ, ਜਿਸ ਦੇ ਵਾਸਤੇ ਉਹ 1 ਸਾਲ ਦੇ ਵਿੱਚ ਕਿਹੋ ਜਿਹਾ ਕੰਮ ਕਰਨਗੇ, ਜਿਸ ਦੇ ਵਿੱਚ ਨੌਕਰੀਆਂ ਤੇ ਨਾਲ ਹੀ ਹੋਰ ਕਈ ਸਹੂਲਤਾਂ ਦਾ ਜ਼ਿਕਰ ਐਰੀਨੋ ਟੂਲ ਦੇ ਵੱਲੋਂ ਕੀਤਾ ਗਿਆ। Let me be perfectly clear. I 100% support our public and universal healthcare system. In fact, it's been the backbone we've relied on through the pandemic and the frontline workers in it. That's why in our plan, in Canada's recovery plan, we're giving an additional $60 billion to secure that public healthcare system. What is very disappointing is in an election that was called by Mr. Trudeau in the midst of a fourth wave, amidst fires in BC, amidst the chaos in Afghanistan. He's dividing and misleading Canadians on a daily basis. And with their social media yesterday, they're importing American-style misleading politics. I think Canadians deserve better than that. ਅੱਗੇ ਜਾਣਕਾਰੀ ਜਿਵੇਂ ਕਿ ਤੁਹਾਨੂੰ PNCN ਦੇ ਉੱਤੇ ਇੱਕ ਪੂਰੀ ਰਿਪੋਰਟ ਵੀ ਦਿਖਾਈ ਗਈ ਹੈ ਕਿ ਕੋਮਾਗਾਟਾ ਮਾਰੂ ਦੇ ਜੋ ਥਾਂ ਬਣੀ ਹੋਈ ਹੈ, ਯਾਦਗਾਰ ਬਣੀ ਹੋਈ ਹੈ ਵੈਨਕੂਵਰ ਦੇ ਵਿੱਚ, ਉਸ ਥਾਂ ਦੇ ਉੱਤੇ ਰੰਗ ਦੇ ਨਾਲ ਉਸ ਥਾਂ ਨੂੰ ਖਰਾਬ ਕੀਤਾ ਗਿਆ ਸੀ। ਪਰਸੋਂ ਇਸ ਨੂੰ ਖਰਾਬ ਕੀਤਾ ਗਿਆ ਤੇ ਸੋਮਵਾਰ ਯਾਨੀ ਕਿ ਅੱਜ ਸਵੇਰੇ ਸਿਟੀ ਦੇ ਵੱਲੋਂ ਕਾਮਿਆਂ ਨੇ ਇਸ ਨੂੰ ਸਾਫ਼ ਕੀਤਾ ਤੇ ਇਸ ਮੌਕੇ ਇਸ ਥਾਂ ਨੂੰ ਪਹਿਲਾਂ ਵੀ ਖਰਾਬ ਕੀਤਾ ਜਾ ਚੁੱਕਿਆ ਤੇ ਇਹ ਅਜਿਹਾ ਨਹੀਂ ਹੈ ਕਿ ਸਿਰਫ ਇੱਕ ਪੰਜਾਬੀਆਂ ਨਾਲ ਜੁੜੀ ਹੋਈ ਜਾਂ ਇੱਕ ਭਾਈਚਾਰੇ ਨਾਲ ਜੁੜੀ ਹੋਈ ਥਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਗੋਂ ਕੈਨੇਡਾ ਭਰ ਵਿੱਚ ਕਈ ਅਜਿਹੀਆਂ ਥਾਵਾਂ ਨੇ ਜੋ ਕਿ ਵੱਖੋ ਵੱਖਰੇ ਭਾਈਚਾਰਿਆਂ ਨਾਲ ਜੁੜੀਆਂ ਹੋਈਆਂ ਨੇ ਤੇ ਇਸ ਦੇ ਨਾਲ ਹੀ ਕਈ ਧਾਰਮਿਕ ਅਸਥਾਨ ਨੇ ਜੋ ਵੱਖੋ ਵੱਖਰੇ ਧਰਮਾਂ ਤੋਂ ਵੱਖੋ ਵੱਖਰੇ ਲੋਕਾਂ ਦੇ ਵਿਸ਼ਵਾਸ ਉਹਨਾਂ ਥਾਵਾਂ ਦੇ ਨਾਲ ਜੁੜਿਆ ਹੋਇਆ ਤੇ ਉੱਥੇ ਵੀ ਕੁਝ ਅਜਿਹੇ ਹਮਲੇ ਹੁੰਦੇ ਨੇ, ਪਰ ਦੂਜੇ ਪਾਸੇ ਨਾਲ ਹੀ ਵੱਡੀ ਗਿਣਤੀ ਲੋਕਾਂ ਦੇ ਵੱਲੋਂ ਇੱਕ ਦੂਜੇ ਦੇ ਭਾਈਚਾਰੇ ਦੇ ਵਾਸਤੇ ਇੱਜ਼ਤ ਤੇ ਮਾਣ ਦਿਖਾਇਆ ਜਾਂਦਾ ਹੈ। ਅਗਲੀ ਖਬਰ ਹੈ ਕਿ ਸਰੀ ਤੋਂ ਇੱਕ 14 ਸਾਲਾ ਲੜਕੀ ਲਾਪਤਾ ਹੈ, ਜਿਸ ਨੂੰ ਲੱਭਣ ਦੇ ਵਾਸਤੇ ਸਹਿਯੋਗ ਮੰਗਿਆ ਗਿਆ ਹੈ, ਜਿਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਅਗਸਤ 20 ਤੋਂ ਲਾਪਤਾ ਹੈ। ਇੱਕ 800 ਬਲਾਕ ਤੇ ਮਾਰਗਨ ਡਰਾਈਵ ਦੇ ਉੱਤੇ ਉਸ ਨੂੰ ਆਖਰੀ ਵਾਰ ਦੇਖਿਆ ਗਿਆ ਸੀ, ਜਿਸ ਦਾ ਨਾਮ ਐਮਿਲੀ ਗੈਲਪ ਗਾਇਲਸ ਦੱਸਿਆ ਗਿਆ ਹੈ। ਇਹ ਕੋਕੇਸ਼ੀਅਨ ਲੜਕੀ ਹੈ, ਜਿਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਨੂੰ ਲੱਭਣ ਦੇ ਵਾਸਤੇ ਸਹਿਯੋਗ ਮੰਗਿਆ ਜਾ ਰਿਹਾ ਹੈ, ਜਿਸ ਦੀ ਤਸਵੀਰ ਵੀ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।